ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਸਮਾਜ ਸੇਵੀ ਡਾਕਟਰ ਐਸਪੀ ਸਿੰਘ ਉਬਰਾਏ ਤੇ ਉਹਨਾਂ ਦੇ ਪਰਿਵਾਰ ਦੀ ਪੁਰਾਣੀ ਜ਼ਿੰਦਗੀ ਸੰਬੰਧੀ ਇੱਕ ਕਿਤਾਬ ਛਾਪੀ ਗਈ ਹੈ, ਜਿਸ ਦਾ ਉਦਘਾਟਨ ਅੱਜ ਪੰਜਾਬੀ ਯੂਨੀਵਰਸਿਟੀ ਵਿੱਚ ਕੀਤਾ ਗਿਆ ਤੇ ਨਾਲ ਹੀ ਇੱਕ ਨਾਟਕ ਵੀ ਪੇਸ਼ ਕੀਤਾ ਗਿਆ। ਇਸ ਦੌਰਾਨ ਡਾਕਟਰ ਉਬਰਾਏ ਤੇ ਉਹਨਾਂ ਦੇ ਪਰਿਵਾਰ ਦੀ ਪੁਰਾਣੀ ਜ਼ਿੰਦਗੀ ਜੋ ਕਿ ਪਾਕਿਸਤਾਨ ਦੇ ਵਿੱਚ ਸ਼ੁਰੂ ਹੋਈ ਸੀ ਉਸ ਸੰਬੰਧੀ ਵੀ ਜਾਣਕਾਰੀ ਦਿੱਤੀ ਗਈ। ਇਹ ਕਿਤਾਬ ਹਿੰਦੀ, ਪੰਜਾਬੀ ਅਤੇ ਇੰਗਲਿਸ਼ ਤਿੰਨ ਭਾਸ਼ਾਵਾਂ ਦੇ ਵਿੱਚ ਛਾਪੀ ਗਈ ਹੈ। ਇਸ ਨਾਟਕ ਦੌਰਾਨ ਪੰਜਾਬ ਹਰਿਆਣਾ ਹਾਈਕੋਰਟ ਦੇ ਜਸਟਿਸ ਜਸਪਾਲ ਸਿੰਘ ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ। ਇਸ ਦੌਰਾਨ ਕਿਤਾਬ ਦੇ ਲੇਖਕ ਡਾਕਟਰ ਸਰਬਜੀਤ ਸਿੰਘ, ਡਾਕਟਰ ਐਸਪੀ ਸਿੰਘ ਉਬਰਾਏ, ਪੰਜਾਬ ਯੂਨੀਵਰਸਿਟੀ ਦੇ ਸਮੂਹ ਅਧਿਕਾਰੀ ਅਤੇ ਹੋਰ ਵੀ ਕਈ ਅਹਿਮ ਸ਼ਖਸੀਅਤਾਂ ਮੌਜੂਦ ਰਹੀਆਂ। ਜਿਹੜੀ ਇਹਨਾਂ ਨੇ ਬੁੱਕ ਲਿਖੀ ਸੀ ਵਿਜੇ ਬੁੱਧ ਵਿਵੇਕਾ, ਜਿਹਦਾ ਕਿ ਹਿੰਦੀ ਵਿੱਚ ਇੰਗਲਿਸ਼ ਵਿੱਚ ਪੰਜਾਬ ਯੂਨੀਵਰਸਿਟੀ ਨੇ ਅਨੁਵਾਦ ਕੀਤਾ, ਪਬਲਿਸ਼ ਕੀਤੀ ਹੈ। ਕਿਉਂਕਿ ਜਦੋਂ ਡਾਕਟਰ ਸਾਹਿਬ ਇਹ ਲਿਖਣ ਲੱਗੇ ਸੀ ਤਾਂ ਇਹਨਾਂ ਨੇ ਇਹ ਕਿਹਾ ਸੀ ਕਿ ਮੈਂ ਹਿਸਟਰੀ ਤੁਹਾਡੇ ਤੋਂ ਨਹੀਂ ਸ਼ੁਰੂ ਕਰਨੀ, ਮੈਂ ਤੁਹਾਡੇ ਦਾਦੇ ਪੜਦਾਦੇ ਤੋਂ ਸ਼ੁਰੂ ਕਰਾਂਗਾ। ਸੋ ਉਹ ਜਿਹੜੀ ਪਹਿਲੀ ਬੁੱਕ ਆ ਉੱਥੋਂ ਸ਼ੁਰੂ ਕੀਤੀ ਗਈ ਸੀ। ਸੋ ਅੱਜ ਜਿਹੜਾ ਨਾਟਕ ਦਿਖਾਇਆ ਜਾ ਰਿਹਾ, ਇਸ ਨਾਟਕ ਵਿੱਚ ਇਸ ਲਈ ਆਪਾਂ ਦੇਖਾਂਗੇ ਕਿ ਅੱਜ ਤਕਰੀਬਨ 70 ਸਾਲ ਹੋ ਗਏ ਨੇ ਸਾਡੇ 1947 ਤੋਂ ਗੰਢ ਹੁਣ ਯਾਦ ਹੋਇਆ। ਸੋ ਉਹ ਜਿਹੜਾ 1947 ਦਾ ਜਿਹੜਾ ਦੁਖਾਂਤ ਸੀਗਾ, ਜਿਹੜਾ ਕਿ ਹੁਣ ਤੱਕ ਨਹੀਂ ਭੁੱਲਿਆ ਜਾ ਸਕਿਆ। ਸੋ ਇਹ ਸਾਰਾ ਕੁਝ ਉਸ ਦਿਖਾਇਆ ਗਿਆ, ਅੱਜ ਅਸੀਂ ਇਸ ਨਾਟਕ ਵਿੱਚ ਦੇਖਾਂਗੇ ਅਤੇ ਜੋ ਇਹਨਾਂ ਨੇ ਅਸਲੀਅਤ ਪੇਸ਼ ਕੀਤੀ ਹੈ ਔਰ ਵਾਕਈ ਹੀ ਬਹੁਤ ਸੁੰਦਰ ਤਰੀਕੇ ਨਾਲ ਇਹਨਾਂ ਨੇ ਬਣਾਇਆ।